ਮੈਨੂੰ ਵੀ ਕਿਹਾ ਕਿ ਮੈਂ ਮੁਸਲਮਾਨ ਨਹੀਂ, ਮੈਨੂੰ ਤਾਂ ਕਿਹਾ ਵਾ ਮੈਂ ਉਹਦੇ ਨਾਲ ਪਿਆਰ ਕਰਨਾ। ਕੀ ਗੱਲ ਹੈ ਸ਼ਰਾਬੀਆ, ਕਿਉਂ ਇੰਨੀ ਤੱਪੀ ਹੋਈ ਹੈ? ਮੇਰੀ ਗੱਲ ਸੁਣ। ਕੀ? ਮੈਂ ਨਹੀਂ ਇਸ ਘਰ ਦੀ ਨੌਕਰੀ ਕਰਨੀ। ਹੋਇਆ ਕੀ ਆ, ਕੀ ਗੱਲ ਆ, ਕਿਉਂ ਨਹੀਂ ਕਰਨੀ? ਉਹ ਤੂੰ ਇੱਥੇ ਨੌਕਰੀ ਕਰਦੀ ਹੈ ਤਾਂ ਮੈਂ ਵੀ ਨੌਕਰੀ ਕਰਦਾ, ਉਹ ਤੇਰੇ ਪਿਆਰ ਦੀ ਖਾਤਰ ਇੱਥੇ ਨੌਕਰੀ ਕਰਨ ਡਿਆ। ਜੇ ਤੂੰ ਨਾ ਨਾ ਹੋਵੇ ਮੈਂ ਇੱਕ ਮਿੰਟ ਇਸ ਘਰ 'ਚ ਰੁਕਾ ਨਾ। ਪਾਗਲਾ ਮੇਰੀ ਗੱਲ ਸੁਣ। ਕੀ? ਤੂੰ ਨਹੀਂ ਕਹਿੰਦਾ ਸੀ ਬਰਤਨ ਬਾਹਰ ਦੇ ਨੇ? ਉਹ ਬਾਹਰ ਦੇ ਨੇ, ਸਾਹਿਬ ਜੀ ਨੇ ਅਮਰੀਕਾ ਤੋਂ ਮੰਗਾਏ ਨੇ, ਉਹ ਕਿਤੇ ਫੇਰ ਤਾਂ ਨਹੀਂ ਕੌਣ ਆਈ? ਐਡਾ ਕੱਚਾ ਸੈੱਟ ਕੀ ਹੋਇਆ? ਉਹਨੂੰ ਤੇ ਹੱਥ ਵੀ ਨਹੀਂ ਲੱਗਾ, ਉਹਦੇ ਪਹਿਲੇ ਟੋਟੇ ਟੋਟੇ ਹੋ ਗਏ ਨੇ। ਜਿਹੜੀ ਤੇਰੇ ਹੱਥ 'ਚ ਚੀਜ਼ ਆਉਂਦੀ ਹੈ ਨਾ, ਉਹਦੇ ਟੋਟੇ ਟੋਟੇ ਕਰ ਦਿੰਦੀ ਹੈ। ਕੀ ਮਤਲਬ? ਕੀ ਮਤਲਬ? ਮਤਲਬ ਇਹ ਹੈ ਕਿ ਜਿਹੜੀ ਚੀਜ਼ ਫਾਂਡੀ ਹੈ ਤੂੰ ਤੋੜ ਕੇ ਹੱਥ 'ਚ ਬਣਾ ਦਿੰਦੀ ਹੈ। ਕੰਮ ਵੀ ਤੇਰੇ ਕਰ, ਸਾਰੇ ਘਰ ਦੇ ਕੰਮ ਸੰਭਾਲੇ ਨੇ। ਕਿਹੜੇ ਸੰਭਾਲੇ? ਤੈਨੂੰ ਪਤਾ ਇਸ ਘਰ 'ਚ ਕੀ ਪਲੈਨਿੰਗ ਚੱਲਦੀ ਪਈ ਹੈ? ਕੀ ਚੱਲ ਰਹੀ ਹੈ? 20 ਸਾਲਾਂ ਬਾਅਦ ਚੌਧਰੀ ਸਾਹਿਬ ਦਾ ਭਤੀਜਾ ਆ ਰਿਹਾ। ਅੱਛਾ। ਤੇ ਚੌਧਰੀ ਸਾਹਿਬ ਕਹਿੰਦੇ ਨੇ ਕਿ ਉਹਨੂੰ ਮਾਰਨਾ ਹੈ, ਉਹਦੀ ਜਾਇਦਾਦ ਸਾਰੀ ਮੈਂ ਹੜੱਪ ਕਰਨੀ ਹੈ। ਉਹ ਤਾਂ ਮੈਨੂੰ ਕਹਿੰਦੇ ਜ਼ਹਿਰ ਵੀ ਤੂੰ ਦੇਣੀ ਹੈ। ਨਹੀਂ ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ। ਕੀ ਹਾਲ ਚਾਲ ਹੈ ਸ਼ਹਿਜ਼ਾਦੇ, ਇੱਥੇ ਕੀ ਕਰਨ ਗਏ ਹੋ? ਉਹ ਤੂੰ ਸੁਬਹ ਕਿੱਥੇ ਮਰਿਆ ਹੋਇਆ ਸੀ? ਉਹ ਮੈਨੂੰ ਚੌਧਰੀ ਸਾਹਿਬ ਨੇ ਕਿਹਾ ਸੀ ਜਾ ਪੈਲੀਆਂ ਨੂੰ ਪਾਣੀ ਲਾ ਕੇ ਆ। ਫੇਰ ਉੱਥੇ ਮੇਰੇ ਕੋਲ ਲੱਗਾ ਨਹੀਂ, ਮੈਂ ਕਿਹਾ ਚਲੋ ਇੱਥੇ ਲਾ ਲੈਨੇ। ਮੇਰੀ ਇੱਕ ਸ਼ਰਤ ਹੈ, ਸੁਹਾਗ ਰਾਤ ਮਨਾਨੇ ਸੇ ਪਹਿਲੇ ਮੇਰੀ ਇੱਕ ਸ਼ਰਤ ਹੈ। ਬੰਦੇ ਅਸੀਂ ਦੋ ਵਾਰ ਪਾਣੀ ਹੋਵੇ ਨਾ, ਪਹਿਲੇ ਮੂੰਹ ਤੇ ਛਾਪੜ ਚੜਾਉਂਦੀ ਹੈ, ਤੇ ਛਾਪੜ ਵੀ ਉਹ ਚੜਾਉਂਦੀ ਜਿਹੜਾ ਰਸ 'ਚ ਨਹੀਂ ਚੜਾਈਦਾ। ਤੁਸੀਂ ਜਾਓਗੇ ਨਾ ਪੁੱਤਰ, 7 ਵਜ ਕੇ ਨੇ ਕੰਮ ਤੇ ਨਹੀਂ ਜਾਣਾ, ਨਾ ਪਿਓ ਜਾਂਦਾ ਤੇ ਨਾ ਹੀ ਪੁੱਤਰ ਜਾਂਦਾ। ਪੁੱਤਰ 7 ਵਜ ਗਏ ਨੇ, ਕੰਮ ਤੇ ਨਹੀਂ ਜਾਣਾ? ਮੈਂ ਨਹੀਂ ਜਾਣਾ ਅੱਜ, ਪਿਓ ਕੰਜਰ ਨੂੰ ਭੇਜ। ਉਹ ਬੁੱਢੀ ਮਾਂ ਤੇਰੀ ਕਹਿਣ ਦੀ, ਕੰਮ ਤੇ ਜਾ, ਕੰਮ ਤੇ ਕਿਉਂ ਨਹੀਂ ਜਾਣਾ? ਓਏ ਕੰਮ ਤੇ ਜਾ, ਕੰਮ ਤੇ, ਕੰਮ ਤੇ ਜਾ, ਓਏ ਕੰਮ ਤੇ ਜਾ, ਓਏ ਕੰਮ ਤੇ ਜਾ। ਤੇਰੀ ਭੈਣ ਨੂੰ, ਤੇਰੀ ਮਾਂ, ਤੇਰੀ ਨੂੰ ਕਿਉਂ ਨਹੀਂ ਉਹ ਛੇੜੇ ਜਾ? ਸਾਰੇ ਆਉਣ ਵਾਲੀ ਪਿੰਤ ਮਾਰ ਦਿੱਤੀ ਯੂ। ਅੱਛਾ, ਇੰਜ ਨਾਲ ਕੰਮ ਦੇ? ਹਾਂ, ਫਰਕ ਕਰ, ਇਹ ਤੇਰੀ ਮਾਂ, ਮੈਂ ਤੇਰਾ ਪਿਓ, ਤੂੰ ਸੌ। ਉਹ ਸਾਰਿਆ ਮੈਂ ਤੇ ਆਇਆ ਹੀ ਕੰਮ ਤੇ ਆ, ਮੈਂ ਤੇ ਸਹੀ ਕੰਮ ਤੇ ਜਾਂਦਾ। ਸਾਹ, ਤੇਰੀ ਭੈਣ ਨੂੰ, ਤੇਰੀ ਨੂੰ, ਉਹ ਮੈਂ ਸਿਰਫ ਕੰਮ ਸਿਖਾਉਣਾ ਸੀ। ਮੈਨੂੰ ਇਹ ਸਮਝ ਨਹੀਂ ਆਉਂਦੀ, ਕੱਪੜੇ ਡਿਫੈਂਸ ਵਾਲੇ ਪਾਏ ਆ, ਬੋਲੀ ਹੱਕਰਾਂ ਨੇ, ਕਾਲਾ ਵਾ ਤੇਰਾ ਮੂੰਹ ਤਾਂ ਥੱਪੜ ਮਾਰਨਾ ਮੈਂ ਤਾਂ। ਅਸਲ ਵਾਸ਼ਲ ਹੋਣ ਬੋਲੀ, ਅਸਲ ਆ ਤੁਹਾਡਾ ਸ਼ਕਲ ਬਣ ਗਈ ਆ। ਤਮੀਜ਼ ਕਰ, ਕੀ ਮਸਲਾ ਕੀ ਹੈ? ਪਹਿਲੇ ਸੌ ਜਾ ਓਏ। ਕਹਿੰਦਾ ਸੌ ਜਾ, ਜਿਹਦੀ ਏਡੀ ਸੋਹਣੀ ਮਾਂ ਹੋਵੇ ਉਹਨੂੰ ਨੀਂਦ ਆਉਂਦੀ। ਉਹ ਤੇ ਇਹ ਹੀ ਸੋਚਣਾ ਹੁਣ ਕਿ ਅੰਮੀ ਕਿਤੇ ਹਾਜੀ ਸਾਹਿਬ ਨਾ ਨਾ ਗਈ ਹੋਵੇ। ਸੌ ਜਾ, ਆ ਤੂੰ ਇਹ ਦਿਆਤੀ ਹੈ। ਕਿਉਂ? ਮੈਂ ਤੇਰੀ ਵਾਰੀ ਥੁੱਕ ਨਹੀਂ ਸੀ ਲਾਇਆ, ਇਹ ਤੇਰੀ ਆਸਾਨੀ ਵਾਸਤੇ ਲਾਇਆ। ਸੌ ਜਾ, ਨਾਲੇ ਆ ਕੇ ਉਹ ਸੱਤ ਵੱਜ ਗਏ ਨੇ, ਕੰਮ ਤੇ ਨਹੀਂ ਜਾਣਾ। ਅੱਬਾ ਗੱਲ ਸੁਣ, ਕੀ ਆ? ਰਾਤ ਨੂੰ ਡਰ ਲੱਗਦਾ, ਅੰਮੀ ਨੂੰ ਨਾਲ ਹੀ ਪਾ ਦੇ। ਚੱਲ ਸੌ, ਸੁਬਹ ਸੁਬਹ ਮੈਨੂੰ ਨਹੀਂ ਉਠਾਉਣਾ। ਕਿਉਂ? ਸੁਬਹ ਸੁਬਹ ਮੈਂ ਆਪੇ ਉੱਠਿਆ ਹੁੰਦਾ। ਚੱਲ ਆ ਕੇ। ਪੁੱਤਰ 7 ਵੱਜ ਗਏ ਨੇ, ਕੰਮ ਤੇ ਨਹੀਂ ਜਾਣਾ। 7 ਵੱਜ ਗਏ? ਹਾਂਜੀ, ਮੈਂ ਤੇ ਲੇਟ ਹੋ ਗਿਆ। ਹੈ ਚਵਲ ਇਹ, ਮੈਂ ਕੰਮ ਤੋਂ ਆ ਵੀ ਗਿਆ, ਤੂੰ ਇੱਥੇ ਹੀ ਖੋਤਾ, ਇੱਥੇ ਹੀ ਖੋਤਾ, ਇੰਜ ਜਾਈਦਾ ਕੰਮ ਤੇ। ਕੁਰਬਾਸ਼, ਕੁਰਬਾਸ਼, ਸ਼ਾਬਾਸ਼, ਹੱਥ ਨਾ ਜੋੜ, ਪੈਸੇ ਜੋੜ, ਭੈਣਾਂ ਨਹੀਂ ਮਿਲਾਉਣੀਆਂ। ਅਸੀਂ ਤੇ ਵਿਆਹ ਨਹੀਂ, ਤੁਹਾਡੀ ਤੇ ਸਬਜ਼ੀ ਲੈਣ ਗਈ ਭੱਜ ਜਾਂਦੀ। ਵੇਚ ਮਾਰੇ ਤੇ ਕਮਾਲੇ, ਉਹ ਬੀਬੀ ਜੀ ਆ ਗਏ।